ਕੁਰਾਨ ਦੇ ਪਿਛਤ ਸਖੀ ਜਾਨ ਗੁਰਦਨ ਭੋਖ ਕਰ ਸੰਤੋਖ ਕੀ ਜੈ ਕੋਟ ਇਹ ਦਰਦਨਾਮ ਸਾਖ ਨ ਗੁਰਜੇ ਤੇ ਭਰੂ ਹੀ ਸੋਨਾ ਨੇਤ ਨੇਤ ਹੁੰਦਾ ਤਬ ਸਰਬ ਨੇ ਕਵਨ ਕਰਨ ਬੰਦ ਸਭ ਇਹ ਰਾਜਨ ਪਰ ਗੁਰੂ ਰੱਖੇ ਜਾਂਦਾ ਜਦ ਘੋਸਾ ਦੇ ਜੀ ਫੁੱਟ ਲਈ ਆਇਆ ਦੀ ਫਿਰਤ ਦੇ ਫੁੱਟ ਮਿਟ ਜਾ ਉਸੇ ਜਾ ਕੇ ਆਪਣੇ ਵਾਸ਼ਕਾਂ ਨੂੰ ਹੈ ਸੂਰ ਵੀ ਦੋਦਾ ਜੇ ਸਰਖਾ ਖਾਂ ਵੀ ਰੂਦੀ ਸ਼ਾਹ ਖਾਲਾ ਨਾਲ ਘੋਸਾ ਆ ਗਏ ਹਾਥੀ ਲੈ ਲਈ ਕਰਕੇ ਆ ਗਿਆ ਕੜਕੜ ਫੁੱਟਿਆ ਭੈਣ ਤੂੰ ਉਦਾਸ ਕਰ ਕਿ ਵੀ ਜਿੱਤ ਹੋਵੇ ਗੁਰੂ ਦੀ ਹਾਰ ਹੋਵੇ ਭੈਣ ਨੇ ਉਦਾਸ ਕੀਤੀ ਕਿ ਜੇ ਪਿਤਾ ਤੇ ਜਿੱਤ ਹੋਵੇ ਦੀ ਹਾਰ ਹੋਵੇ ਇਹ ਗੁੱਸੇ ਦਾ ਥੱਪੜ ਮਾਰਿਆ ਉਹਨੇ ਆਪਣੀ ਭੈਣ ਦੇ ਸੀਰਾ ਅੱਗੇ ਕਹਿ ਤੁਸ਼ਾ ਆ ਗਿਆ ਪੀਰ ਤੁਸ਼ਾ ਆ ਗਿਆ ਅੰਦਰ ਟਕਰਾ ਦਰਬਾਰ ਵਿੱਚ ਗੰਗਾ ਤੋਂ ਬਾਸ਼ਾ ਦੇ ਉਹ ਸਿਆਖਾ ਕੱਢ ਕੇ ਅਗਲੇ ਰੋਟਰ ਦੀ ਰੋਟ ਦੇ ਰੱਖਿਆ ਅੱਖਾਂ ਦੇ ਖੱਬੇ ਅਕਲੀ ਦੇ ਸੱਤਾ ਪਾਸ਼ਾ ਨਾਲ ਬਣ ਗਏ ਇਹਦੇ ਸਿਆਖਾ ਆਪਣੇ ਪੀਰ ਦਾ ਜੋ ਮਿਲਿਆ ਦਰਗਾਹ ਵਿੱਚ ਕਸ਼ਮੀਰ ਦੇ ਵਿੱਚ ਲੱਖਾਂ ਸ਼ਹੀਦੇ ਕਰਦੇ ਜਾ ਕੇ ਉਹ ਕਰਦੇ ਨੇ ਹਾਸਾ ਆ ਕਿਵੇਂ ਉਹ ਬਾਦਸ਼ਾਹ ਵਾਲੇ ਬਾਦਸ਼ਾਹ ਮੈਨੂੰ ਇਹਨਾਂ ਕੋਈ ਕੀਮਤ ਹੈ ਇਹਨਾਂ ਦੀ ਦੋਨੇ ਘੋੜੇ ਜਾ ਕੇ ਨਤਸਰ ਸਾਹਿਬ ਧਰਤੀ ਪਹੁੰਚ ਗਿਆ ਕਹਿ ਕਹਿ ਗੁਰੂ ਦਾ ਸਰੂਪ ਵੀ ਜੋ ਰੱਬ ਨਾ ਕਰੇ ਤੇ ਤੱਕ ਲੱਗ ਜਾ ਕੇ ਮੈਨੂੰ ਕੁਮਾਰ ਘੱਟ ਘੱਟ ਕੇ ਅੰਤ ਘੱਟ ਘੱਟ ਕੇ ਜਾਂ ਅੰਤ ਕੀ ਅੰਤ ਭਲੇ ਹੋਏ ਕਪੀਰ ਪ੍ਰਸ਼ਾਂਤ ਕੀਟੀ ਦੇ ਕੁੰਚ ਸੂਲਾ ਸਭ ਕਰ ਦਿੱਤਾ ਦੱਸਦਾ ਬੋਲਾ ਤਾਂ ਮਹਾਰ ਗਲੀ ਜਾਣ ਸਰ ਘੋੜ ਸਵਾਰ ਹੋ ਕੇ ਘੋੜੇ ਆ ਗਏ ਸੈਰਖਾਂ ਦੇ ਬਾਹਰ ਕਰਨਾ ਤੂੰ ਤਿੰਨ ਬਾਰ ਦੇ ਇੱਕ ਨੇ ਖਾਲੀ ਗਏ ਸੱਸ ਜਾਂ ਮੇਰੇ ਪਾਤਸ਼ਾਹ ਨੇ ਰਕਾਬਾਂ ਪੈਰ ਪਾ ਖੜੇ ਹੋਏ ਤਲਵਾਰ ਚੱਕੀ ਖੱਟੀ ਧੂ ਗਏ ਜਾਂ ਤਲਵਾਰ ਚਲਾਉਣ ਲੱਗੇ ਤਲਵਾਰ ਰੋਕੀ ਸੈਰਖਾਂ ਕਹਿਣਾ ਸੀ ਪਾਤਸ਼ਾਹ ਤੇਰੀ ਤਲਵਾਰ ਨੇ ਟੁੱਟੇ ਕਰਦੇ ਸੀ ਮੇਰੇ ਕਿਉਂ ਰੋਕੀ ਸੈਰਖਾਂ ਤੇਰੀ ਭੈਣ ਸ਼ੀਆ ਰਾਸਾ ਗੰਜ ਟਿਕਦਾ ਇੱਕ ਤਲਵਾਰ ਨਾ ਮਾਰਿਓ ਦ੍ਰਿਸ਼ਟੀ ਮਾਰਿਓ ਦ੍ਰਿਸ਼ਟੀ ਨਿਗਾਹ ਦੇ ਨਾਲ ਜਿਵੇਂ ਸਥਾਨ ਦੇ ਮਹਾਂਪੁਰਖ ਨੇ ਆਪਣੀ ਦ੍ਰਿਸ਼ਟੀ ਦੇ ਨਾਲ ਮੇਹਰ ਦੇ ਨਾਲ ਲੱਖਾਂ ਜੀਵਨ ਧਾਰ ਕਰਦੇ ਨੇ ਉਸ ਜਦੋਂ ਗੱਲ ਕਰੀ ਤੇ ਉਹ ਗੱਲ ਆਈ ਤਾਂ ਸੈਰਖਾਂ ਮਹਾਰਾਜਾ ਨੇ ਡਿੱਗ ਪਿਆ ਕਹਿਣ ਲੱਗਿਆ ਆਨੰਦ ਪ੍ਰਤੀਸ਼ਾਦ ਲੈ ਲਈ ਚਾਹੀਦਾ ਹੋਰ ਆਨੰਦ ਨਾ ਹੀ ਨਿਯਮਾਂ ਚ ਦਾਦਾ ਜੀ ਖਾਣ ਦਾ ਵੀ ਹੁਣ ਕੱਚ ਤੇ ਕੋਟੀ ਪਸੰਦ ਨਾ ਹੀ ਸੱਚ ਆਖਾਂ ਭਾਵੇਂ ਰੱਜ ਹੋਵੋ ਮੈਨੂੰ ਆਪਣਾ ਜੀ ਪਸੰਦ ਨਾ ਮਹਾਰਾਜ ਚਰਨ ਫੜੇ ਉਹ ਦ੍ਰਿਸ਼ਟੀ ਦੇ ਨਾਲ ਮੇਹਰ ਦੇ ਨਾਲ ਉਹੀ ਸੈਰਖਾਂ ਆਇਆ ਮਹਾਰਾਜ ਨੂੰ ਕੈਦ ਕਰਨ ਵਾਸਤੇ ਜਾਂ ਕਦ ਕਰਨ ਵਾਸਤੇ ਅਤਰਿਆ ਜਾਂਦਾ ਮੇਹਰ ਹੋ ਗਈ ਇਸ ਦੇ ਪਾਸ਼ ਮਹਾਂਪੁਰਖ ਮੇਹਰ ਕਰਦੇ ਨੇ ਉਹ ਤੁਰਿਆ ਜਾਂਦਾ ਹੈ ਜੀਵਾਂ ਧਾਰ ਕੇ ਜੇ ਮੈਂ ਨਾ ਬਾਗਾ ਵਾਲੇ ਨੂੰ ਕਿਹਾ
ਦੀ ਬੇਨਤੀ ਕੁਰਬਾਨ ਕਰਨੀ। ਮੈਂ ਸੱਤ ਕਹਿਣਾ ਵੀ ਕੋਈ ਆਉਣ ਦੀ ਸਹਿਮਤ ਨਹੀਂ ਸੀ, ਸਾਰੀ ਸ਼ਰਧਾ ਮਹਾਂਪੁਰਖਾਂ ਦੀ। ਤੇ ਬੱਸ ਮੇਰੀ ਹੱਥ ਸੀ, ਉਹ ਰੱਬ ਜਾਣਦਾ ਜੀ ਮੈਂ ਪੁੱਛੇ ਪਿਆ ਸੀ ਹਾਏ ਹਰ ਗੱਲ ਦੀ ਦਰਦ ਦਰਜ ਤਾਂ ਬੁਰਾ ਫਾਂਸੀ ਨਾਲ ਚੱਜ ਕੁੱਟੀ ਪਈ। ਕਰਨ ਵਾਲਾ ਕਿਰਪਾ ਵਾਹਿਗੁਰੂ ਪਰਮੇਸ਼ਰ ਇਸ ਕਰਕੇ ਮੈਂ ਬੇਨਤੀ ਕਰ ਸਕੇ ਪਾਤਸ਼ਾਹ ਜੀ ਕਿ ਮਹਾਂਪੁਰਸ਼ਾਂ ਵੀ ਆ ਜੋ ਤੰਦਰੁਸਤੀ ਇਸ ਤਰ੍ਹਾਂ ਸੰਗਤ ਆਉਂਦੇ ਰਹਿਣਗੇ, ਸਾਡੀ ਕਿਰਪਾ ਕਰਦੇ ਰਹਿਣਾ। ਇਹ ਮਹਾਰਾਜ ਜਿਹੜੇ ਮਹਾਰਾਜ ਮਿਹਰਬਾਨ ਮਿਹਰਬਾਨ ਜਿਸ ਨੂੰ ਦੇਵੇ ਦਾਨ ਕਾਹੇ ਦੇਵੇ ਪ੍ਰਦਰਾਪਿਆ ਸਿਰ ਹਾਰ, ਜਿਹਨ ਪ੍ਰਦਰਸ਼ਨ ਸੋਈ ਦੇਦਾ ਹਾਰ, ਜਿਹਨ ਪਾਈ ਮੇਰੀ ਸੋਈ ਕਰਦਾ ਸਾਰ, ਘੱਟ ਘੱਟ ਮਾਰ ਦੇਣਾ ਸੱਚਾ ਪਰਿਵਾਰ, ਕੁਦਰਤ ਕਿੰਨਾ ਵੱਡਾ ਵੀ ਬ੍ਰਹਮ ਕਰਨ ਦੇ ਮਤਲਬ ਉੱਚੇ ਕਰਨਾ ਸਭ ਉਸ ਰਾਤ ਤੇ ਰੱਖ ਲਓ ਤੇ ਦੀਪ ਦੇ ਰਾਸ ਰਹਿ ਕਿਸ ਪਾਸਾ ਨਾਮ ਕੀ ਦਾਸ ਕਿ ਮਹਾਂਪੁਰਸ਼ ਤੇਰੇ ਚਰਨਾਂ ਦੀ ਕਿਰਪਾ ਕਰਨਗੇ। ਇੰਨੀ ਕੁ ਬੇਨਤੀ ਪ੍ਰਦਾਨ ਕਰਨੀ ਬਲੌਪਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸ੍ਰੀਮਾਨ ਸੰਤ ਬਾਬਾ ਮੁਖਤਿਆਰ ਸਿੰਘ ਜੀ ਲੜਕੋ ਕਲਾਂ ਵਾਲੇ, ਜਿਨ੍ਹਾਂ ਨੇ ਆਪ ਜੀ ਨੂੰ ਦਸਵੇਂ ਪਾਤਸ਼ਾਹ ਦਾ ਜੀਵਨ ਸਫਲ ਆਪਣਾ ਸਰਵਣ ਕਰਾਇਆ। ਇੱਥੇ ਇਹਨਾਂ ਨੇ ਬਾਬਾ ਜੀ ਦੇ ਤਪ ਸਥਾਨਾਂ ਦੇ ਆਉਣ ਤੋਂ ਬਾਬਾ ਜੀ ਵੱਲੋਂ ਜੀ ਆਇਆਂ ਨੂੰ ਜੀ ਆਇਆਂ ਨੂੰ ਜੀ ਆਇਆਂ। ਹੁਣ ਸ੍ਰੀਮਾਨ ਸੰਤ ਬਾਬਾ ਕਿਰਤਪਾਲ ਸਿੰਘ ਜੀ ਘਟਸਾ ਵਾਲੇ ਇਹ ਆਪ ਜੀ ਨੂੰ 35 ਮਿੰਟ ਲਈ ਇਤਿਹਾਸ ਸੁਣਾ ਕੇ ਉਹਦੇ ਕੀਰਤਨ ਸਰਵਣ ਕਰਾਉਣਗੇ। ਸ੍ਰੀਮਾਨ ਸੰਤ ਬਾਬਾ ਕਿਰਤਪਾਲ ਸਿੰਘ ਜੀ ਘਟਸਾ ਵਾਲੇ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਕੇ ਜਲ ਪਾਣੀ ਛੱਕ ਕੇ ਇੱਥੇ ਦਰਬਾਰ ਸਾਹਿਬ 'ਚ ਹਾਜ਼ਰੀਆ ਭਰੋ ਔਰ ਆਪਣਾ ਸਫਲ ਜੀਵਨ ਸਫਲਾ ਕਰੋ। ਹਮ ਸੰਤਨ ਕੀ ਰੇ ਨ ਪਿਆਰੇ, ਹਮ ਸੰਤਨ ਕੀ ਸ਼ਰਨਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ, ਵੱਡੇ ਭਾਗ ਨੇ ਜਿੰਦੜੀ
ਪਾਕਿਸਤਾਨ ਸੀ ਉਦੋਂ ਕਿਹੜੀਆਂ ਵੰਡੀਆਂ ਪਈਆਂ ਹੋਈਆਂ ਸਨ
ਉਦੋਂ ਤਾਂ ਸਾਰੇ ਏਕ ਹੀ ਸਨ। ਉਦੋਂ ਸਤਿਗੁਰੂ ਸੱਚੇ ਪਾਤਸ਼ਾਹ ਸਿਆਲਕੋਟ ਦੀ ਧਰਤੀ ਵੱਲ ਨੂੰ ਜਾ ਰਹੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਪਹੁੰਚੇ ਨਗਰ ਸਿਆਲਕੋਟ ਦੇ ਵਿੱਚ ਕੀ ਦੇਖਦੇ ਹੈ? ਜਿਤਨੀਆਂ ਵੀ ਸੰਗਤਾਂ, ਜਿਤਨੇ ਵੀ ਪ੍ਰੇਮੀ ਸਤਿਗੁਰਾਂ ਨੂੰ ਮਿਲਦੇ ਹੈ, ਸਾਰਿਆਂ ਦੇ ਚਿਹਰੇ ਉਦਾਸ ਹੈ। ਕਿਸੇ ਦੇ ਚਿਹਰੇ ਤੇ ਰੌਣਕ ਹੀ ਨਹੀਂ, ਕਿਸੇ ਦੇ ਚਿਹਰੇ ਦੇ ਉੱਤੇ ਖੁਸ਼ੀਆਂ, ਆਨੰਦ, ਮੰਗਲ ਖੇੜੇ ਹੀ ਨਹੀਂ। ਉਹ ਵਿਚਾਰੇ ਇੱਕੋ ਹੀ ਬੇਨਤੀ ਕਰੀ ਜਾ ਰਹੇ ਹੈ, ਸਾਡੇ ਟੁੱਟਦੇ ਢਹਿੰਦੇ ਡਿੱਗਦੇ ਮਨ ਨੂੰ ਸੰਭਾਲਣ ਵਾਲਾ ਕੋ ਰੱਬ ਦਾ ਪਿਆਰਾ ਹੀ ਆ ਜਾਏ, ਸਾਡੇ ਖਿੰਡੇ ਹੋਏ ਮਨ ਨੂੰ ਇਕੱਠਿਆਂ ਕਰਨ ਵਾਲਾ ਕੋ ਸਾਧੂ ਆ ਜਾਏ, ਕੋਈ ਮਹਾਂਪੁਰਸ਼ ਆ ਜਾਏ। ਉਹ ਕੀ ਕਹਿੰਦੇ ਨੇ ਵਿਚਾਰੇ, ਐਸਾ ਕੋਈ ਸੰਤ ਮਿਲੇ ਵਿਗੜਿਆ ਹੁੰਦਾ, ਫਿਰ ਤਾਂ ਕਹਿੰਦੇ ਮਹਾਰਾਜ ਤੁਹਾਡੇ ਹੀ ਰੱਖਣ ਦੇ ਆ।
ਤੇ ਜਦੋਂ ਕਾਰਜ ਹੋ ਜਾਂਦਾ ਫਿਰ ਕਹਿੰਦਾ ਅਸੀਂ ਤਾਂ ਸੰਤਾਂ ਨੂੰ ਮੰਨਦੇ ਹੀ ਨਹੀਂ, ਅਸੀਂ ਨਹੀਂ ਮੰਨਦੇ ਸੰਤਾਂ ਨੂੰ, ਅਸੀਂ ਤਾਂ ਇਕੱਲਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ। ਤੇ ਜਦੋਂ ਤੇਰਾ ਕਾਰਜ ਨਹੀਂ ਸੀ ਹੋਇਆ ਉਦੋਂ ਸੰਤਾਂ ਨੂੰ ਕਿਉਂ ਮੰਨਦਾ ਸੀ ਤੂੰ? ਉਦੋਂ ਤਾਂ ਕਹਿੰਦਾ ਸੀ ਸੰਤਾਂ ਚ ਰੱਬ ਵੱਸਦਾ, ਸੰਤਾਂ ਦੀ ਰਸਨਾ ਦੇ ਉੱਤੇ ਵਾਹਿਗੁਰੂ ਦਾ ਨਿਵਾਸ ਹੁੰਦਾ। ਮੈਂ ਤਾਂ ਨੰਗੇ ਪੈਰੀ ਜਾਣਾ ਹੁੰਦਾ ਸੰਤਾਂ ਦੇ ਦੀਦਾਰ ਕਰਨ, ਤੇ ਜਦੋਂ ਇੱਛਾਵਾਂ ਹੋ ਗਈਆਂ ਪੂਰੀਆਂ ਫਿਰ ਤੋਂ ਸੰਤਾਂ ਨੂੰ ਮੰਨੋ ਹਟ ਗਿਆ। ਹੁਣ ਸਾਧ ਸੰਗਤ ਜੀ ਕਹਿੰਦਾ ਜੀ ਤੁਹਾਡੀ ਕਿਰਪਾ ਤੁਹਾਡੀ ਰਹਿਮਤ ਮੈਨੂੰ ਤਾਂ ਇੱਕੋ ਚਾਹੀਦਾ, ਤੁਸੀਂ ਦੋ ਦੇ ਦਿਓਗੇ ਇੱਕ ਤੁਹਾਨੂੰ ਦੇ ਦਿਆਂਗਾ। ਸਮਾਂ ਪਿਆ ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਦਾ ਬੋਲਿਆ ਨਾ ਟਲਦੇ ਨਾ ਟਲਦੇ ਬੋਲ ਕਮਰ ਦਾਨਿਆ ਰੰਗ ਸਤਾਰੇ ਕਮਰ ਦਾਨਿਆ ਰੰਗ ਸਤਾਰੇ
ਹਮੇਸ਼ਾ ਹੀ ਕਰਦੇ ਰਹੇ ਤੂੰ ਆਨੰਦ ਲੈ ਜ਼ਿੰਦਗੀ ਦਾ ਹੁਣ ਦੁਨੀਆ ਦੱਸ ਰਹੀ ਹੈ ਸਾਰਾ ਕੁਛ ਸਤਿਗੁਰਾਂ ਨੂੰ ਸਤਿਗੁਰੂ ਬਾਲਾ ਮਰਦਾਨਾ ਇਹ ਸਭ ਆਨੰਦ ਲੈ ਰਹੇ ਨੇ ਇਸ ਸਿਆਲਕੋਟ ਦੇ ਵਿੱਚ ਕੀ ਕੁਝ ਹੋ ਰਿਹਾ ਹੈ ਹੁਣ ਜਦੋਂ ਪੁੱਛਦਾ ਕਿ ਉਹਨੇ ਆ ਕੇ ਮੈਨੂੰ ਮੈਸੇਜ ਨਹੀਂ ਦਿੱਤੇ ਉਹਨੇ ਮੈਨੂੰ ਦੱਸਿਆ ਨਹੀਂ ਮੇਰਾ ਧੰਨਵਾਦ ਨਹੀਂ ਕੀਤਾ ਮੇਰੀ ਕਿਰਪਾ ਨਾਲ ਮੇਰੀ ਬਖਸ਼ਿਸ਼ ਦੇ ਨਾਲ ਉਹਦੇ ਘਰੇ ਦੋ ਪੁੱਤਰ ਹੋ ਗਏ ਕ੍ਰੋਧਵਾਨ ਹੋ ਗਿਆ ਗੁੱਸੇ ਵਿੱਚ ਆ ਗਿਆ ਅੰਤਾਂ ਦਾ ਗੁੱਸਾ ਹੈ ਉਸਨੂੰ ਹੁਣ ਉਹਦੇ ਘਰੇ ਚੱਲਿਆ ਮੰਗਣ ਹੁਣ ਜਿਹੜਾ ਤਾਂ ਪੂਰਨ ਸਾਧੂ ਹੈ ਉਹ ਤਾਂ ਦਰ ਦਰ ਤੇ ਠੋਕਰਾਂ ਨਹੀਂ ਖਾਂਦਾ ਉਹਨੂੰ ਤਾਂ ਪੱਕੀਆਂ ਪਕਾਈਆਂ ਇੱਥੇ ਹੀ ਹੁੰਦੀਆਂ ਨੇ ਤੇ ਜਿਹਦੀ ਵਿਚਾਰੇ ਦੀ ਭਗਤੀ ਨਹੀਂ ਹੁੰਦੀ ਬੰਦਗੀ ਨਹੀਂ ਹੁੰਦੀ ਉਹ ਦਰ ਦਰ ਤੇ ਠੇਡੇ ਖਾਂਦਾ ਫਿਰਦਾ ਦਰ ਦਰ ਤੇ ਮੰਗਦਾ ਫਿਰਦਾ ਲੋਕਾਂ ਨੂੰ ਦੱਸਦਾ ਕਿ ਮੈਂ ਪੂਰਨ ਸੰਤ ਹਾਂ ਅਸੀਂ ਵੀ ਸੰਤ ਹੁੰਦੇ ਹਾਂ ਸਾਡੀ ਪੂਜਾ ਕਰਿਆ ਕਰੋ ਉਹ ਦੱਸਦੇ ਫਿਰਦੇ ਹੈ ਜਿਹੜਾ ਪੂਰਨ ਹੁੰਦਾ ਉਹ ਦੱਸਦਾ ਨਹੀਂ ਫਿਰਦਾ ਰੌਲਾ ਨਹੀਂ ਪਾਉਂਦਾ ਫਿਰਦਾ ਹੁੰਦਾ ਹੁਣ ਇਹ ਘਰ ਨੂੰ ਚੱਲਿਆ ਉਹਦੇ ਉਹਨੇ ਗੇਟ ਬੰਦ ਕਰ ਲਿਆ ਜਦੋਂ ਇਹ ਹਮਜ਼ਾ ਗੌਸ ਉਹਦੇ ਦਰਾਂ ਤੇ ਗਿਆ ਦਰਵਾਜ਼ਾ ਬੰਦ ਕਰ ਲਿਆ ਹੁਣੇ ਇਤਨਾ ਕ੍ਰੋਧ ਵਿੱਚ ਆਇਆ ਵਾਪਸ ਆ ਗਿਆ ਤੇ ਮਨ ਵਿੱਚ ਸੋਚਦਾ ਹੁੰਦਾ ਇਸ ਪਿੰਡ ਦੇ ਇਸ ਇਲਾਕੇ ਦੇ ਲੋਕ ਬਹੁਤ ਮਾੜੇ ਨੇ ਬਹੁਤ ਭੈੜੇ ਨੇ ਮੈਂ ਸਾਰੇ ਦਾ ਸਾਰਾ ਸਿਆਲਕੋਟ ਗਰਕ ਕਰ ਦਿਆਂਗਾ ਖਤਮ ਕਰ ਦਿਆਂਗਾ ਇੱਕ ਨੂੰ ਵੀ ਨਹੀਂ ਰਹਿਣ ਦੇਣਾ ਇਸ ਤਰ੍ਹਾਂ ਸੋਚਦਾ ਆਉਂਦਾ ਕਿਸੇ ਨੇ ਜਾ ਕੇ ਕਹਿਤਾ ਉਹ ਭਾਈ ਤੂੰ ਸੰਤਾਂ ਨੂੰ ਕ੍ਰੋਧ ਕਿਉਂ ਦਵਾਤਾ ਜੇ ਸੰਤਾਂ ਨੂੰ ਕ੍ਰੋਧ ਆ ਗਿਆ ਕੁਛ ਵੀ ਕਰ ਸਕਦੇ ਆ ਪਰ ਸੰਤਾਂ ਨੂੰ ਕ੍ਰੋਧ ਨਹੀਂ ਆਉਂਦਾ ਹੁੰਦਾ ਸੰਤ ਦਾ ਮਤਲਬ ਹੈ ਸ਼ਾਂਤੀ ਦਾ ਭੰਡਾਰਾ ਜਿਹੜਾ ਤਪੇ ਹੋਏ ਨੂੰ ਵੀ ਸ਼ਾਂਤ ਕਰ ਦੇਵੇ ਉਹਨੂੰ ਸੰਤ ਕਹੀਦਾ ਸਾਧ ਜੀ ਨੇ ਸਾਧਨਾ ਕਰਕੇ ਆਪਣੇ ਸਰੀਰਕ ਇੰਦਰੀਆਂ ਨੂੰ ਸਾਧ ਲਿਆ ਅੱਖਾਂ ਮਾੜਾ ਨਹੀਂ ਦੇਖਦੀਆਂ ਹੱਥ ਚੋਰੀ ਨਹੀਂ ਕਰਦੇ ਜੀਭ ਝੂਠ ਨਹੀਂ ਬੋਲਦੀ ਕੱਚ ਵਿੱਚ ਨਿੰਦਿਆ ਚੁਗਲੀ ਨਹੀਂ ਕਰਦੀ ਪੈਰ ਪਸੰਗਤ ਵੱਲ ਨਹੀਂ ਜਾਂਦੇ ਫਿਰ ਦਾ ਨਾਮ ਦੇ ਨਾਲ ਲਬਾ ਲਬ ਭਰਿਆ ਹੋਇਆ ਸਾਧੂ ਸਾਧਨਾ ਕਰਨ ਵਾਲਾ ਹੁਣ ਜਿਹਨੂੰ ਕ੍ਰੋਧ ਆਉਂਦਾ ਸੰਤ ਥੋੜੋ ਹੁੰਦਾ ਜਿਵੇਂ ਸਤਿਗੁਰਾਂ ਦੇ ਕੋਲ ਇੱਕ ਸੰਤ ਬੈਠਾ ਉਹਦੇ ਸਰੀਰ ਤੇ ਸੁਆਹ ਮਿਲੇ ਹੋਏ ਸੁਥਰੇ ਸ਼ਾਹ ਕਹਿੰਦਾ ਜੀ ਆ ਤੁਸੀਂ ਪਿੰਡੇ ਤੇ ਕੀ ਲਗਾਇਆ ਕਹਿੰਦਾ ਜੀ ਸੁਆਹ ਮਿਲੇ ਗਿਆ ਕਹਿੰਦਾ ਜੀ ਸੰਤ ਵਿੱਚ ਤੁਹਾਡੇ ਨਾਮ ਕੀ ਹੈ ਕਹਿੰਦਾ ਸ਼ਾਂਤੀਦਾਸ ਸ਼ਾਂਤੀਦਾਸ ਨਾਮ ਹੈ ਬਿੰਦਕ ਨੂੰ ਫੇਰ ਬੈਠਾ ਬੈਠਾ ਕਹਿੰਦਾ ਮਹਾਰਾਜ ਆ ਪਿੰਡੇ ਤੇ ਕੀ ਲਾਇਆ ਕਹਿੰਦਾ ਸੁਆਹ ਮਿਲੀ ਕਹਿੰਦਾ ਜੀ ਸੁਆਹ ਮੱਝਾਂ ਦੇ ਗੋਹੇ ਦੀ ਸੀ ਤੇ ਜਾਂ ਗਾਵਾਂ ਦੇ ਗੋਹੇ ਦੀ ਹੁਣ ਸ਼ਾਂਤੀਦਾਸ ਕਹਿੰਦਾ ਕਿੰਨਾ ਮੂਰਖ ਆਦਮੀ ਹੈ ਕਿੰਨਾ ਮੂਰਖ ਸਵਾਲ ਕਰਦਾ ਹੈ ਉਹ ਕਹਿੰਦਾ ਭਾਈ ਇਹ ਗਾਵਾਂ ਦੇ ਗੋਹੇ ਦੀ ਸੀ ਦੋ ਚਾਰ ਬਚਨ ਹੋਰ ਹੋਏ ਕਹਿਣ ਲੱਗਿਆ ਮਹਾਰਾਜ ਜੀ ਪਿੰਡੇ ਤੇ ਕੀ ਮਿਲਿਆ ਕਹਿੰਦਾ ਸੁਆਹ ਮਿਲੀ ਹੈ ਕਿਉਂ ਮਿਲੀ ਹੈ ਵੀ ਪਤਾ ਲੱਗ ਜਾਵੇ ਸਰੀਰ ਤੋਂ ਫਲਾ ਫਿਲਾ ਕਹਿ ਖਤਮ ਹੋ ਜਾਣ ਵਾਲਾ ਕਹਿ ਇਹਨੇ ਰਹਿਣਾ ਨਹੀਂ ਕਹਿ ਸੁਆਹ ਨੂੰ ਦੇਖ ਕੇ ਚੇਤੇ ਆ ਜਾਵੇ ਕਿ ਨਿਮਰਤਾ ਚ ਰਹੋ ਪ੍ਰੇਮ ਚ ਰਹੋ ਭਗਤੀ ਚ ਲੀਨ ਰਹੋ ਬਿੰਦਕ ਨੂੰ ਫੇਰ ਪੁੱਛਦਾ ਹੈ ਕਹਿੰਦਾ ਮਹਾਰਾਜ ਪਿੰਡੇ ਤੇ ਕੀ ਮਿਲਿਆ ਉਹਦੇ ਕੋਲ ਖੁੰਡਾ ਸੀ ਖੁੰਡਾ ਲੈ ਕੇ ਸੁਥਰੇ ਸ਼ਾਹ ਦੇ ਮਗਰ ਪੈ ਗਿਆ ਸੁਥਰੇ ਸ਼ਾਹ ਜਦੋਂ ਭੱਜਣ ਲੱਗੇ ਕਹਿੰਦੇ ਤੂੰ ਸਰੂਪ ਦਾਸ ਨੀ ਤੂੰ ਸ਼ਾਂਤੀ ਸਰੂਪ ਨੀ ਤੂੰ ਤਾਂ ਭਾਂਬੜ ਦਾਸ ਹੈ ਆਖੋ ਸਤਨਾਮ ਤੂੰ ਸ਼ਾਂਤੀ ਦਾਸ ਥੋੜੋ ਹੈ ਸੰਤਾਂ ਦੇ ਦਰਸ਼ਨ ਕਰਕੇ ਤਾਂ ਸੰਸੇ ਮਿਟ ਜਾਂਦੇ ਹੈ ਗਿਰਦਾ ਸ਼ਾਂਤੀ ਦੇ ਨਾਲ ਲਬਾ ਲਬ ਭਰ ਜਾਂਦਾ ਤੂੰ ਸ਼ਾਂਤੀ ਦਾਸ ਨੀ ਹੈਗਾ ਤੂੰ ਤਾਂ ਭਾਂਬੜ ਦਾਸ ਹੈ ਤੇਰੇ ਵਰਗਿਆਂ ਕਰਕੇ ਲੋਕ ਸੰਤਾਂ ਨੂੰ ਪਖੰਡੀ ਕਹਿਣ ਲੱਗ ਪਏ ਤੇਰੇ ਵਰਗਿਆਂ ਕਰਕੇ ਸਾਧੂਆਂ ਦੇ ਵਾਸਤੇ ਨਾਕਾਰਤਮਕ ਵਿਰਤੀ ਹੋ ਗਈ ਦੁਨੀਆ ਦੀ ਤੂੰ ਹੈ ਪਖੰਡੀ ਹੁਣ ਜਦੋਂ ਇਸ ਤਰ੍ਹਾਂ ਦੇ ਨਾਲ ਹੁਣ ਇੱਥੇ ਗੱਲ ਚੱਲਦੀ ਹਮਜ਼ਾ ਗੌਸ ਦੀ ਹਮਜ਼ਾ ਗੌਸ ਨੂੰ ਪੁੱਛ ਰਹੇ ਹੈ ਵੀ ਮਹਾਰਾਜ ਜੀ ਤੁਸੀਂ ਨਾ ਕ੍ਰੋਧ ਨਾ ਕਰੋ ਅਸੀਂ ਮਨਾ ਕੇ ਲੈ ਆਉਂਦੇ ਹਾਂ
ਸੇਠ ਸ਼ਾਹੂਕਾਰ ਨੂੰ। ਹੁਣ ਸ਼ਾਹੂਕਾਰ ਨੇ ਗੀਰੇ ਮੋਤੀਆਂ ਦੇ ਥਾਲ ਭਰੇ, ਹੀਰੇ ਮੋਤੀਆਂ ਦੇ ਥਾਲ ਭਰ ਕੇ ਆ ਗਿਆ। ਆ ਕੇ ਲੰਮਾ ਪੈ ਕੇ ਮੱਥਾ ਟੇਕਦਾ, ਹੀਰੇ ਮੋਤੀਆਂ ਦੇ ਥਾਲ ਅੱਗੇ ਧਰਦਾ ਔਰ ਕਹਿੰਦਾ, ਕਿਰਪਾ ਕਰਕੇ ਮੈਨੂੰ ਮਾਫ਼ ਕਰ ਦਿਓ। ਹੁਣ ਹਮਜ਼ਾ ਗੌਸ ਕਹਿੰਦਾ, ਤੂੰ ਇੱਥੇ ਕੀ ਕਰਨਾ ਮੇਰੇ ਕੋਲ? ਕਹਿੰਦਾ, ਜੀ ਹੀਰੇ ਮੋਤੀ ਦੇਣ ਆਇਆ। ਕਾਹਦੇ ਵਾਸਤੇ? ਮਹਾਰਾਜ ਜੀ, ਮੈਂ ਪੁੱਤ ਨਹੀਂ ਦੇ ਸਕਦਾ, ਪੁੱਤਰ ਦੇਣਾ ਬੜਾ ਔਖਾ। ਕਹਿੰਦੇ, ਫਿਰ ਵਾਅਦੇ ਕਿਉਂ ਕੀਤੇ? ਅਸੀਂ ਕਈ ਵਾਰੀ ਜਦੋਂ ਲੋੜਵੰਦ ਹੁੰਦੇ ਹਾਂ, ਬੜੇ ਵੱਡੇ ਵੱਡੇ ਵਾਅਦੇ ਕਰਦੇ ਹਾਂ, ਜਦੋਂ ਸਾਡਾ ਕਾਰਜ ਪੂਰਾ ਹੋ ਜਾਂਦਾ ਫਿਰ ਅਸੀਂ ਵਾਅਦੇ ਭੁੱਲ ਜਾਂਦੇ ਹਾਂ। ਤੂੰ ਵਾਅਦਾ ਕਿਉਂ ਕੀਤਾ? ਅੱਜ ਕੱਲ ਦੇ ਕਹਿੰਦੇ, ਵਾਅਦੇ ਤਾਂ ਕਰਦੇ ਆ ਕਿ ਤੋੜਨੇ ਹੁੰਦੇ ਨੇ। ਤੂੰ ਵਾਅਦਾ ਕਿਉਂ ਕੀਤਾ? ਤੂੰ ਉਦੋਂ ਹੀ ਕਹਿ ਦਿੰਦਾ ਕਿ ਮੈਂ ਨਹੀਂ ਮਹਾਰਾਜ ਦੇ ਨਹੀਂ ਸਕਦਾ, ਇੱਕੋ ਹੀ ਪੁੱਤਰ ਦੇ ਦਿਓ, ਤੈਨੂੰ ਦੋ ਪੁੱਤ ਦੇ ਤੇ ਇੱਕ ਤੂੰ ਮੈਨੂੰ ਲਿਆ ਕੇ ਦੇ, ਨੇ ਮੈਂ ਸਿਆਲਕੋਟ ਨੂੰ ਖਤਮ ਕਰ ਦਿਆਂਗਾ। ਉਹਨੂੰ ਵਾਪਸ ਮੋੜ ਦਿੱਤਾ, ਆਪ ਸਾਧ ਸੰਗਤ ਜੀ ਚੌਂਕੜਾ ਮਾਰ ਲਿਆ, ਚੇਲਿਆਂ ਨੂੰ ਕਹਿ ਦਿੱਤਾ, ਮੇਰੇ ਇਸ ਗੁੰਬਜ, ਮੇਰੇ ਇਸ ਮੱਠ ਵਿੱਚ ਕੋਈ ਨਾ ਪ੍ਰਵੇਸ਼ ਕਰੇ, ਮੈਂ 40 ਦਿਨ ਐਸਾ ਭਜਨ ਐਸਾ ਜਾਪ ਕਰਾਂਗਾ, ਸਾਰੇ ਸਿਆਲਕੋਟ ਨੂੰ ਗਰਕ ਕਰ ਦਿਆਂਗਾ। ਜਦੋਂ ਚੇਲੇ ਚਾਟੜੇ ਆਲੇ ਦੁਆਲੇ ਚਲੇ ਗਏ, ਆਪ ਭਜਨ ਸਿਮਰਨ ਤੇ ਬੈਠ ਗਿਆ, ਜਾਪ ਪਰ ਆਰੰਭ ਕਰਤਾ। ਜਾਪ ਕਈ ਤਰ੍ਹਾਂ ਦਾ ਹੁੰਦਾ, ਇੱਥੇ ਮਹਾਂਪੁਰਖਾਂ ਨੇ ਜਾਪ ਕੀਤਾ ਕਿ ਸਾਡੇ ਵਰਗੇ ਟੁੱਟੇ ਹੋਏ ਪਰਿਪੂਰਨ ਪਰਮੇਸ਼ਵਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੁੜ ਜਾਣ। ਕਿੰਨੀਆਂ ਸੰਗਤਾਂ ਲਾਗਾ ਲੈਂਦੀਆਂ ਰਹੀਆਂ, ਮਹਾਂਪੁਰਸ਼ ਜਿੱਥੇ ਨਾਮ ਜਪਦੇ ਭਜਨ ਕਰਦੇ, ਅਸੀਂ ਤਾਂ ਦੇਖਦੇ ਹਾਂ ਸੜਕ ਤੋਂ ਦੀ ਕਿੰਨੀਆਂ ਗੱਡੀਆਂ ਲੰਘਦੀਆਂ, ਕਿਸੇ ਨੂੰ ਕੋਈ ਮੱਥਾ ਟੇਕਦਾ? ਜਿਹੜੀ ਗੱਡੀ ਚ ਮਹਾਂਪੁਰਸ਼ ਬੈਠਦੇ ਹਨ ਅਸੀਂ ਗੱਡੀ ਨੂੰ ਵੀ ਮੱਥਾ ਟੇਕ ਦਿੰਦੇ ਹਾਂ। ਜਿਸ ਬੈੱਡ ਤੇ ਮਹਾਂਪੁਰਸ਼ ਬੈਠਦੇ, ਸਾਡੇ ਬੈੱਡ ਚ ਆ ਗਏ ਸਾਧ ਸੰਗਤ ਜੀ, ਲੱਖ ਰੁਪਈਏ ਦੇ, ਉਹਨੂੰ ਕੋਈ ਮੱਥਾ ਟੇਕਦਾ? ਮਹਾਂਪੁਰਸ਼ ਚਾਹੇ ਛੋਟੀ ਜਿਹੀ ਕੁਰਸੀ ਤੇ ਬਹਿੰਦੇ, ਅਸੀਂ ਕੁਰਸੀ ਨੂੰ ਵੀ ਕਈ ਵਾਰੀ ਮੱਥਾ ਟੇਕ ਦਿੰਦੇ ਹਾਂ। ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਮਾਣ ਲਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਸ ਮੰਜੀ ਸਾਹਿਬ ਤੇ ਪ੍ਰਕਾਸ਼ ਨੇ, ਗੁਰੂ ਸਾਹਿਬ ਦੇ ਨਾਲ ਮੰਜੀ ਜੁੜ ਗਈ, ਮੰਜੀ ਸਾਹਿਬ ਬਣ ਗਈ। ਅਰਮਾਲਾ ਸਾਹਿਬ ਸਤਿਗੁਰਾਂ ਤੇ ਲੱਗਿਆ, ਹੋ ਸਕਦਾ ਤੁਹਾਡੇ ਵਸਤਰ ਇਦੋਂ ਮਹਿੰਗੇ ਹੋਣ। ਜਦੋਂ ਸਤਿਗੁਰਾਂ ਤੇ ਅਰਮਾਲਾ ਸਾਹਿਬ ਲੱਗ ਗਿਆ, ਸਾਡੀ ਪੈਂਟ ਸ਼ਰਟ ਨੂੰ ਕੋਈ ਸਾਹਿਬ ਨਹੀਂ ਕਹਿੰਦਾ, ਸਤਿਗੁਰਾਂ ਦੇ ਅਰਮਾਲੇ ਨੂੰ ਅਸੀਂ ਅਰਮਾਲਾ ਸਾਹਿਬ ਕਹਿੰਦੇ ਹਾਂ। ਇੱਕ ਵਾਰ ਜੁੜੋ ਤਾਂ ਸਹੀ ਸਤਿਗੁਰਾਂ ਦੇ ਨਾਲ, ਸਾਹਿਬ ਦੇ ਨਾਲ ਜੁੜੋ ਤਾਂ ਸਹੀ, ਤੁਸੀਂ ਵੀ ਸਾਹਿਬ ਬਣ ਜਾਓ। ਕਿਉਂ ਸੰਤਾਂ ਦੀ ਇੰਨੀ ਮਹਿਮਾ ਹੁੰਦੀ ਹੈ, ਪਤਾ ਕਿਉਂ ਹੁੰਦੀ ਹੈ? ਕਿਉਂਕਿ ਜਿੱਥੇ ਮਹਾਂਪੁਰਸ਼ ਜਾਪ ਕਰਦੇ, ਜਪ ਤਪ ਕਰਦੇ, ਪੜ੍ਹਨਾ ਜਰਾ ਸਾਡਾ ਸਾਥ ਦਿਓ, ਸਮਾਂ ਵੀ ਨਜ਼ਦੀਕ ਹੀ ਹੋ ਗਿਆ। ਜਿੱਤੇ
ਤੀਰਥ ਉੱਤੇ ਆ ਕੇ ਨਿਵਾਸ ਕਰ ਲਿਆ ਕਰਦੇ ਹਨ। ਤੇ ਜਿਹੜੇ ਉਹ ਲੋਕ ਨੇ ਤੰਤਰਾਂ ਦਾ ਜਾਪ ਕਰਨ ਵਾਲੇ ਤੰਤਰਿਕ ਲੋਕ, ਉਹ ਲੋਕ ਦੁਨੀਆਂ ਨੂੰ ਦੁੱਖ ਦੇਣ ਵਾਲੇ ਪਿਆ ਕਰਦੇ ਹਨ। ਇਹਨਾਂ ਨੇ ਜਦੋਂ ਜਾਪ ਪ੍ਰਾਰੰਭ ਕਰ ਲਿਆ, ਹੌਂਸਾ ਗੌਂਸ ਦੇ ਚੇਲਿਆਂ ਨੇ ਬਾਹਰ ਪਹਿਰਾ ਲਗਾ ਤਾ, ਸਿਕਿਉਰਿਟੀ ਲਗਾ ਦਿੱਤੀ ਗਈ, ਅੰਦਰ ਕੋਈ ਪ੍ਰਵੇਸ਼ ਨਾ ਕਰ ਜਾਏ। ਜੇ ਮੈਂ ਸੂਰਜ ਦੇਖ ਲਿਆ ਜਾਂ ਮੈਂ ਕਿਸੇ ਦਾ ਚਿਹਰਾ ਦੇਖ ਲਿਆ, ਮੇਰਾ ਇਹ ਕੀਤਾ ਹੋਇਆ ਜਾਪ ਖਤਮ ਹੋ ਜਾਏਗਾ, ਇਹਦੇ ਕੋਲ ਫਲ ਨਹੀਂ ਮਿਲੇਗਾ। 39ਵੇਂ ਦਿਨ ਰਾਤ ਨੂੰ 12 ਵਜੇ ਤੱਕ ਮੇਰਾ ਜਾਪ ਹੈ ਜੋ ਸੰਪੂਰਨ ਹੋ ਜਾਣਾ। 40ਵੇਂ ਦਿਨ ਮੈਂ ਅੱਲਾ ਤਾਲਾ ਤੋਂ ਵਸਤੂਆਂ ਮੰਗ ਲੈਣੀਆਂ ਕਿ ਸਿਆਲਕੋਟ ਗਰਕ ਹੋ ਜਾਏ। 41ਵੇਂ ਦਿਨ ਸਾਰਾ ਸਿਆਲਕੋਟ ਗਰਕ ਹੋ ਜਾਣਾ, ਖਤਮ ਕਰ ਦੇਣਾ ਮੈਂ ਭਗਤੀ ਕਰਕੇ। ਦੱਸੋ ਇਸ ਤਰ੍ਹਾਂ ਦੀ ਵੀ ਭਗਤੀ ਹੁੰਦੀ ਹੈ ਪਿਆਰੇ? ਚਲੋ ਜੀ, ਇਹਨੇ ਜਾਪ ਕੀਤਾ ਹੋਇਆ ਸੀ। ਇਹ ਸਾਰੀਆਂ ਬੇਨਤੀਆਂ ਸੰਗਤ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਦੱਸ ਰਹੀਆਂ। ਸੰਗਤਾਂ ਦੱਸਦੀ, ਪਰ ਸਾਡੇ ਚਿਹਰੇ ਤਾਂ ਉਦਾਸ ਹੈ, ਅਸੀਂ ਤਾਂ ਰੋਂਦੇ ਹਾਂ, ਤਾਂ ਧੁੱਬਾ ਮਾਰਦੇ ਹਾਂ ਕਿ ਸਾਡੇ 5-6 ਦਿਨ ਰਹਿ ਗਏ, ਅਸੀਂ ਗਰਕ ਹੋ ਜਾਣਾ। ਖੰਮੇ ਕੋਏ ਨਾ ਸਾਧ ਬਿਨ ਸਾਧ ਨਾ ਦੱਸੈ ਜਗਤ ਵਿੱਚ ਕੋਆ। ਸੰਤਾਂ ਤੋਂ ਬਿਨਾਂ ਧਰਤੀ ਨੂੰ ਕੋਈ ਸਹਾਰਾ ਨਹੀਂ ਦੇ ਸਕਦਾ, ਭਾਈ ਗੁਰਦਾਸ ਸਾਹਿਬ ਕਹਿੰਦੇ। ਸੰਤਾਂ ਤੋਂ ਬਿਨਾਂ ਕੌਣ ਸਹਾਰਾ ਦੇਵੇਗਾ? ਹੁਣ ਸਾਧੂ ਕੋਈ ਦੀਦਾ ਨਹੀਂ, ਅਸੀਂ ਕਿਹਦੇ ਕੋਲ ਜਾ ਕੇ ਮਿੰਤਾਂ ਤਲੇ ਕਰੀਏ, ਗਾੜੇ ਕਿਹਦੇ ਕੱਢੀਏ, ਜੋਦੜੀਆਂ ਕਿਹਦੇ ਅੱਗੇ ਕਰੀਏ? ਮਰਦਾਨਾ ਕਹਿੰਦਾ, ਤੁਹਾਡੇ ਕੋਲੇ ਆਪ ਰੱਬ ਚੱਲ ਕੇ ਆ ਗਿਆ, ਜਿਹਨੇ ਤੁਹਾਡੀ ਬਾਂਹ ਪਕੜਨੀ, ਜਿਹਨੇ ਤੁਹਾਡੇ ਦੁੱਖ ਕੱਟਣੇ, ਜਿਹਨੇ ਦਲਿੱਦਰਾਂ ਦਾ ਨਾਸ਼ ਕਰਨਾ, ਆਪ ਰੱਬ ਤੁਹਾਡੇ ਕੋਲ ਆ ਗਿਆ। ਆਪ ਨਾਰਾਇਣ ਕਲਾ ਧਾਰ ਜਗ ਮੈਂ ਹਰ ਵਰੇ ਹੋ। ਆ ਗਏ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ। ਜਦੋਂ ਸੰਗਤਾਂ ਨੇ ਦਰਸ਼ਨ ਕੀਤੇ, ਪਿਤਾ ਜੋਤ ਨਿਰੰਜਣੀ ਆ ਗਈ, ਦਰਸ਼ਨ ਕਰ ਲੋ, ਭਾਗਾ ਪਾ ਲੋ, ਇਹ ਰੱਬ ਆ ਗਿਆ ਤੁਹਾਡੇ ਕੋਲ, ਆਪ ਚੱਲ ਕੇ, ਆਪ ਕਿਰਪਾ ਕਰਨ, ਆਪ ਰਹਿਮਤਾ ਕਰਨ, ਬਖਸ਼ਿਸ਼ਾ ਕਰਨ। ਜਿਵੇਂ ਆਪਾਂ ਆਪਣੇ ਬਾਬਾ ਜੀ ਨੂੰ ਕਹਿ ਦਈਏ, ਹਜ਼ੂਰ ਮਹਾਰਾਜ ਜੀ, ਰੱਬ ਆਪ ਜਗਤ ਵਿੱਚ ਆ Oh,
ਖੁਲਾਸਾ ਮਿਲ ਗਿਆ, ਮਨ ਸ਼ਾਂਤ ਹੋ ਗਿਆ। ਇਹ ਮਹਾਰਾਜ ਸਾਡੀ ਬਾਹ ਪਕੜ ਲੰਗੇ। ਸਤਿਗੁਰੂ ਉਸ ਮੱਠ ਦੇ ਕੋਲ ਚਲੇ ਗਏ ਜਿਸ ਮੱਠ ਦੇ ਵਿੱਚ ਬੈਠਾ ਐਸਾ ਜਾਪ ਕਰ ਰਿਹਾ ਸੀ ਤੇਜਸਵੀ, ਜਿਹਦੇ ਨਾਲ ਸਿਆਲਕੋਟ ਖਤਮ ਕਰਨਾ ਸੀ ਸਾਧ ਸੰਗਤ ਜੀ। ਸਤਿਗੁਰੂ ਜਦੋਂ ਕੋਲ ਗਏ, ਸਤਿਗੁਰਾਂ ਨੇ ਮਰਦਾਨੇ ਨੂੰ ਕਿਹਾ, ਮਰਦਾਨਿਆ ਅਰਵਾਬ ਖੋਲ ਬਾਣੀ ਆਈ ਹੈ। ਜਦੋਂ ਸਤਿਗੁਰਾਂ ਨੇ ਪ੍ਰਵਚਨ ਕੀਤਾ, ਭਾਈ ਮਰਦਾਨਾ ਜੀ ਨੇ ਰਵਾਬ ਦੀਆਂ ਤਾਰਾਂ ਦੇ ਉੱਤੇ ਜਰਾ ਹੱਥ ਜਰਾ ਉਂਗਲਾਂ ਦੇ ਕੋਟੇ ਲਗਾਏ, ਜਦੋਂ ਵਿੱਚ ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ ਦੀਆਂ ਆਵਾਜ਼ਾਂ ਨਿਕਲੀਆਂ, ਸਾਧ ਸੰਗਤ ਜੀ ਦੁਨੀਆਂ ਦੰਗ ਰਹਿ ਗਈ। ਜਿਸ ਗੁੰਬਜ ਦੇ ਵਿੱਚ ਜਿਸ ਮਠ ਦੇ ਵਿੱਚ ਬੈਠਾ ਹਮਜਾ ਗੌਸ ਜਾਪ ਕਰ ਰਿਹਾ ਸੀ, ਇਉਂ ਫਟ ਗਿਆ ਜਿਵੇਂ ਖਰਬੂਜੇ ਦੀਆਂ ਫਾੜੀਆਂ ਹੋਣ। ਆਖੋ ਸਤਨਾਮ। ਸਤਿਗੁਰਾਂ ਨੇ ਜਦੋਂ ਆਪਣੇ ਮੁਖ ਤੋਂ ਆਵਾਜ਼ ਕੱਢੀ, ਪਾਵਨ ਪਵਿੱਤਰ ਪ੍ਰਵਚਨ ਬੋਲਿਆ, ਉਹ ਜਾਲਮ ਦਾ ਮੱਠ ਪਾਟ ਗਿਆ। ਜਾਲਮ ਅੰਦਰੋਂ ਬਾਹਰ ਨਿਕਲਿਆ, ਉਹਨੂੰ ਆਪਾਂ ਜਾਲਮ ਕਹਿ ਸਕਦੇ ਹਾਂ, ਚਾਹੇ ਸਾਧੂ ਨਿਵਾਸ ਦੇ ਵਿੱਚ ਹੋਵੇ ਜਿਹੜਾ ਦੁਨੀਆਂ ਨੂੰ ਤੰਗ ਕਰਦਾ, ਕਾਦਰ ਦੀ ਕੁਦਰਤ ਦੇ ਨਾਲ ਅਤਿਆਚਾਰ ਕਰਦਾ, ਟੋਰਚਰ ਕਰਦਾ। ਹੁਣ ਜਦੋਂ ਉਹ ਮੱਠ ਪਾਟ ਗਿਆ, ਅੱਲਾਹੂ ਅਕਬਰ ਕਹਿੰਦਾ ਹੋਇਆ ਬਾਹਰ ਨਿਕਲਿਆ, ਕਿਸਨੇ ਹਮਾਰਾ ਜਪ ਤਪ ਭੰਗ ਕੀਆ ਗਏ। ਜਦੋਂ ਬੋਲਿਆ, ਦੁਨੀਆ ਉੱਚੀ ਆਵਾਜ਼ਾਂ ਦੇ ਵਿੱਚ ਕਹਿੰਦੀ, ਅਸੀਂ ਤਾਂ ਦਰਸ਼ਨ ਕਰਕੇ ਭਲੇ ਹੋ ਗਏ, ਜੀਵਨ ਸਫਲਾ ਕਰ ਲਿਆ। ਉਹ ਹਮਜ਼ਾ ਗੌਸ ਸਾਹਿਬ ਦੀ ਮਰਿਆਦਾ ਦਾ, ਨਾਨਕ ਸਰ ਸਾਹਿਬ ਦੀ ਮਰਿਆਦਾ ਦਾ,
एक मिनट भी समा उपर नहीं करना चाहिए। समा कदे नहीं किसी नूं समा दिंदा। जिहड़े समय की कदर पहचान दे नहीं, दो बेड़ियां वाले डुब मरदे, जिहड़े एक ते चढ़ना। समय की समाप्ति बोलदे विचार दे गलती भुल चुक माफ करनी। मैं महाराज जी का धन्यवाद करके समाप्ति कर देवां।